वो झूठ वादे कर दिए, झूठियां कसमां खा रही है, मैं कई आधे दिल तोड़े ने, हुण लगदा मेरी वारी है। झूठे वादे कर दिए, वो झूठियां कसमां खा रही है, मैं कई आधे दिल तोड़े ने, हुण लगदा मेरी वारी है। सानू ये लगता है कि विद टाइम ना सारा कुछ बहुत पेसी हो गया है, हुण पेशेंस खत्म हो गई है सारे नु, सब कुछ मतलब सारा कुछ उन्होंने चाहिए होने ही चाहिए है, 2 मिनट चाहिए है, भावे वो खाना हो कि फास्ट फूड, जिदा जॉब्स ही होंगे कि कोई थोड़ा जा बैटर मनी ऑफर करता तो इतने झूठ बोल के दूजी जॉब फड़ लेंगे हो। रिलेशनशिप्स भी यही चीज़ हो गई है कि बिकॉज यू मीट सो मैनी पीपल एंड यू गैट अट्रैक्टिड टू मोर पीपल, तो थोड़ा इदा होंगे कि भाई हूँ यह भी मैं पसंद है वो भी पसंद है, तो मैं दोस्ती यारी अपनी मतलब इतने भी चले उधर भी चले। असं एक गल लैके आना चाहते थे कि करमा जोड़ा है ना वो ध्यान देना बहुत जरूरी है कि तुम जो भी स्वे जो भी सोच रहे हो जो थोड़ी इंटेंशन हैगी है जो तुम कर रहे हो दे हैव टू बी अलाइंड। इदा नहीं हो सकता, इदा नहीं होना चाहिए कि तुम सोच कुछ होर रहे हो, इंटेंशन कुछ होर है, तुम प्रोमिस कुछ होर कर रहे हो। लाइटली जब तुम लेंदे हो किसी को एंड तुम किसी को झूठ बोल के चीट कर देंगे हो, तो पहली बार हूँ उन प्यार होया किसी नाल हूँ देख रहा कि कुड़ी का ध्यान हूँ हट रहा है तो किसी होल न अटैच हो रही हो, तो हूँ उन्होंने रियलाइज हो रहा है वो उसी गल गाने कही है कि वह कह रहा है कि झूठे वादे कर रही है, झूठियां कसमां खा रही है, मैं कई दिल तोड़े ने, हूँ लगता मेरी वारी। अनप्लैनली तुसी म्यूजिक इंडस्ट्री दे विच आए, सोचा नहीं सी कि म्यूजिक इंडस्ट्री दे नाल जुड़ना है। हाँ, 15 ईयर्स दे बाद एक ब्लॉकबस्टर हिट होया बेबी डॉल, जो थोड़ी जुबान ते भी हमेशा रहिंदा है। सो थानू की लगता है उन्हां 15 ईयर्स दे विच तुसी किस तरह अपने आप नूं ओ कर रहे सीगे कि ओ हिट कदों आऊगा, ओ हिट कदों आऊगा। 2008 इट साडी पहली फिल्म दा म्यूजिक कीता सीगा सी, उस तों बाद फिर असी घट्टो घट 10-12 फिल्मां दा म्यूजिक कीता, जंजीर कीती असी, क्या सुपर कूल है हम, गाने चलते सी बट नोबडी न्यू अस। एक तुहानू एक वड्डा आइकॉनिक गाना चाहिए होंदा है कि सारा सारा जिन्ने भी मतलब लिसनर्स ने म्यूजिक दे उन्हां दा ध्यान तुहाडे वल आवे तो देखण कि भई इह कौन हैगा। तो बेबी डॉल ने वो काम किया साढ़े लिए बॉम्बे च या किसी भी लाइमलाइट च आ के ना, मोस्टली वो जदों लाइट तुहाडे अखां ते पैंदी है तो तुहानू दिखना बंद हो जाता है। वो लाइमलाइट बॉलीवुड की या पंजाबी स्टार बनने की भी उदा दी हैगी है, तो वो लाइट नू बेयर करन लई प्रैक्टिस चाहिए। तो असी अपने आप को तैयार करते सी, असी वेट करते सी टाइम आएगा तो वी हैव टू मेक श्योर दैट साढ़े अंदर कोई चेंज ना आए, वी स्टे द वे वी आर। कैमरे दे अगे लाइफ थानू जी बहुत ज़्यादा अच्छी लगती है या कैमरे तो बाहर जो थोड़ी लाइफ चल रही है? कैमरे तो बाहर दैट लाइफ आई लव, आई प्ले क्रिकेट, आई कुक, आई हैव वेरी गुड फ्रेंड्स, आई स्पेंड अ लॉट ऑफ टाइम, मैं उन्होंने बहुत टाइम स्पेंड करता, मतलब मैं वो सारे काम करता जो मैं अच्छे लगते हैं। तो थानू लगता है कि हुन तुसी अपनी लाइफ नु उस तरह जी रहे हो कि अनप्लैनली जो भी हो रहा है ठीक? एब्सोल्युटली, बिल्कुल फ्लो च चलते हैं असी। प्लानिंग तो रोज़ की होंगी है, अगे की भी होंगी है, बट मेन देखो एक्सपेक्टेशंस होना कोई माड़ी गल नहीं है। यू कैन एक्सपेक्ट एनीथिंग आउट ऑफ दिस लाइफ, आउट ऑफ योर फैमिली, आउट ऑफ योर फ्रेंड्स, बट वो जो तो कदे कदे पूरी नहीं होंगी तब तुसी अपने आप नूं कितना हैंडल करते हो गल उहदी है। हुन जो गाने दे विच दिखाया गया कि कुड़ी भी ह्यूमन बीइंग है, उहदा भी दिल कर सकदा है, एज अ मैन तुसी उहनां चीज़ां नूं रीप्रजेंट कर रहे हो कि सामने वाले नूं एज अ ह्यूमन समझ के ट्रीट करो कि अगर तुसी चीट करदे हो तां ओके है, लेकिन सामने वाला करे तां इट मीनस नॉट ओके। आई हैव इमेंस रिस्पेक्ट फॉर वुमेन, मैनूं लगदा है कि जिहड़ी वुमेन दी जिहड़ी ब्रीड हैगी ना उह जे इफ इट्स हेयर वी आर हेयर, क्योंकि जिहड़ी कंडीशनिंग जिहड़ी दुनिया है ना यह मर्दां दी बनाई दुनिया है, तो उन्होंने अपनी कन्वीनियंस के हिसाब नाल दुनिया बनाई। ये टाइम दे नाल नाल तुसी रिश्तियां दे ज़्यादा क्लोज आ गए हो, तुहानू सुन के मैनूं इदां फील हो रहा है। रिश्ते बहुत इंपॉर्टेंट चीज़ है लाइफ दे, इट दे डिसाइड हाउ हैप्पी यू आर गोइंग टू बी इन द लास्ट स्टेज ऑफ योर लाइफ। सानूं पता है साडी लाइफ इत्थों शुरू होनी है, इत्थे खत्म होएगी, यह गल सानूं पता है, बट यू फॉरगेट एवरी डे, यू फॉरगेट अबाउट इट, तुसी चली जा रहे हो, तुसी सोच नहीं रहे, यू डिजाइन योर ओन लाइफ। तो असी अपनी लाइफ आप डिजाइन करते हैं, जो जो असी सोच रहे हैं, इंटेंशन हैगी है, तुसी प्लान कर रहे हैं, उदा दी चीज़ इफ अच्छी हैगी है तो डेफिनेटली वो अच्छा ही होएगा। सो इट्स यू डिजाइन वॉट यू वॉन्ट टुमोरो, इट्स इन योर ओन हैंड्स एंड गॉड हैज़ ब्लेस्ड यू एंड गिवन यू अ प्लेटफॉर्म, जाओ अपनी डिजाइन करो अपनी लाइफ,
ਅਸੀਂ ਆਪ ਹੀ ਡਿਜ਼ਾਈਨ ਕਰ ਰਹੇ ਹਾਂ ਮੈਂ ਆਪਣੇ ਸਰਵੈਂਟਸ ਨੂੰ ਕਿੰਨੇ ਗਲਤ ਤਰੀਕੇ ਨਾਲ ਕਿੰਨੇ ਲੋਕਾਂ ਨੂੰ ਮੈਂ ਦੇਖਿਆ ਕਿ ਟ੍ਰੀਟ ਕਰਦੇ ਨੇ ਯਾਰ ਉਹ ਜਬ ਜਿਹੜਾ ਬੰਦਾ 10-12-15,000 ਇਸ ਪੂਰਾ ਦਿਨ ਖੜੋ ਕੇ ਰੋਟੀ ਬਣਾ ਰਿਹਾ ਇੰਨੀ ਗਰਮੀ 'ਚ ਤੇ ਯਾਰ ਉਹਦਾ ਮਾਇੰਡ ਉਨਾ ਹੀ ਚੱਲ ਰਿਹਾ ਹੋਣਾ ਨਾ ਨਹੀਂ ਤਾਂ ਹੋਰ ਵੱਡੀ ਜੋਬ ਕਰਕੇ ਉਹ ਜਾ ਸਕਦਾ ਸੀ ਜਿੱਦਾਂ ਵੈਸਟ ਹੋ ਗਿਆ ਵੈਸਟਿਸਟ ਤੇ ਤੁਸੀਂ ਉਹਨੂੰ ਜ਼ਲੀਲ ਕਰ ਰਹੇ ਹੋ ਕੀ ਲਾਈਫ ਦੇ ਵਿੱਚ ਜੋ ਕਰਨ ਦਾ ਦਿਲ ਕਰਦਾ ਹੋਵੇ ਉਹ ਕਰਕੇ ਦੇਖ ਲੈਣਾ ਚਾਹੀਦਾ ਐਬਸੋਲੂਟਲੀ 100% ਕਿਉਂਕਿ ਜਦ ਤੱਕ ਕਰੋਗੇ ਨਹੀਂ ਸੀ ਇਟਸ ਲਰਨਿੰਗ ਤੁਸੀਂ ਭਾਵੇਂ ਦੁਨੀਆ ਕਹੇਗੀ ਐਨਾ ਕਰੋ ਐਨਾ ਕਰੋ ਐਨਾ ਕਰੋ ਇਫ ਵੀ ਫੋਲੋ ਦੈਟ ਵੀ ਵਿਲ ਨੈਵਰ ਐਕਸਪਲੋਰ ਆਰਸੈਲਵਸ ਉਹਨੂੰ ਪਤਾ ਨਹੀਂ ਚੱਲੇਗਾ ਅਸੀਂ ਕੌਣ ਹੈਗੇ ਯੂ ਡੂ ਐਵਰੀਥਿੰਗ ਐਂਡ ਦੈਨ ਯੂ ਸ਼ੁੱਡ ਨੋ ਐਂਡ ਟੇਕ ਲਰਨਿੰਗਸ ਫਰੋਮ ਇਟ ਕਿ ਬਈ ਇਹਦੇ 'ਚ ਕਿਹੜੀ ਚੀਜ਼ ਸਹੀ ਸੀਗੀ ਕਿਹੜੀ ਨਹੀਂ ਸੀਗੀ ਕਿਹੜੀ ਮੈਂ ਕਰਨੀ ਕਿਹੜੀ ਮੈਂ ਨਹੀਂ ਕਰਨੀ ਹੈ ਸਾਰਾ ਕੁਝ ਕਰਨਾ ਇੱਕ ਵਾਰੀ ਬਹੁਤ ਜ਼ਰੂਰੀ ਹੈ ਤਾਂ ਹੀ ਤਾਂ ਪਤਾ ਚੱਲੇਗਾ ਵੈਨ ਯੂ ਡੋਂਟ ਐਕਸਪੀਰੀਅੰਸ ਡਾਰਕਨੈਸ ਯੂ ਵਿਲ ਨੈਵਰ ਐਪਰੀਸ਼ੀਏਟ ਲਾਈਟ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਹੈ ਮੈਂ ਜਸਵਿੰਦਰ ਕੌਰ ਔਰ ਤੁਸੀਂ ਦੇਖ ਰਹੇ ਹੋ ਸਿਨੇ ਪੰਜਾਬੀ ਇਸ ਵਕਤ ਸਾਡੇ ਨਾਲ ਬਾਲੀਵੁੱਡ ਬੋਲੀਵੁੱਡ ਜਾਂ ਇਹੋ ਜਿਹੀ ਇੰਡਸਟਰੀ ਦੇ ਇੱਕ ਅਜਿਹੇ ਕਲਾਕਾਰ ਮੌਜੂਦ ਨੇ ਜਿਨ੍ਹਾਂ ਦੀ ਜੋੜੀ ਨੇ ਬੋਲੀਵੁੱਡ ਇੰਡਸਟਰੀ ਨੂੰ ਬਹੁਤ ਸਾਰੇ ਸੁਪਰ ਹਿੱਟ ਗੀਤ ਦਿੱਤੇ ਨੇ ਨਾਮ ਹੈ ਉਹਨਾਂ ਦਾ ਮਨਮੀਤ ਸਿੰਘ ਮੀਤ ਬਰੋਜ਼ ਦੇ ਕਰਕੇ ਤੇ ਤੁਸੀਂ ਉਹਨਾਂ ਸਾਰਿਆਂ ਨੂੰ ਜਾਣਦੇ ਹੀ ਹੋ ਸੌਂਗ ਲੈ ਕੇ ਆਏ ਨੇ ਸਾਡੇ ਲਈ ਕਨਫੈਸ਼ਨ ਤੁਸੀਂ ਜਦੋਂ ਇਸ ਗਾਣੇ ਨੂੰ ਦੇਖੋਗੇ ਤਾਂ ਇਸਦੀ ਵੀਡੀਓ ਦੇਖ ਕੇ ਬਹੁਤ ਸਾਰੇ ਅੰਦਾਜ਼ੇ ਲਗਾਉਣ ਦੀ ਕੋਸ਼ਿਸ਼ ਕਰੋਗੇ ਕਿ ਉਹ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਲੇਕਿਨ ਆਪਣੇ ਆਪ ਦੇ ਵਿੱਚ ਬਹੁਤ ਬਿਊਟੀਫੁਲ ਥੋਟ ਹੈ ਗੱਲਬਾਤ ਕਰਦੇ ਹਾਂ ਮਨਮੀਤ ਦੇ ਨਾਲ ਬਹੁਤ ਬਹੁਤ ਸਵਾਗਤ ਹੈ ਸੋ ਅਸੀਂ ਪਹਿਲੇ ਵੀ ਗੱਲਬਾਤ ਕਰ ਰਹੇ ਸੀ ਕੈਮਰਾ ਔਨ ਹੋਣ ਤੋਂ ਤੁਸੀਂ ਕਿਹਾ ਕਿ ਝੂਠ ਬੋਲਣਾ ਕਿਉਂ ਹੈ ਇਸ ਸੌਂਗ ਦੇ ਵਿੱਚ ਬਹੁਤ ਵੱਡੀ ਗੱਲ ਕਹੀ ਹੈ ਤੁਸੀਂ ਉਸ ਗੱਲ ਨੂੰ ਕਿਉਂ ਕਹਿਣਾ ਚਾਹੁੰਦੇ ਸੀ ਸਾਨੂੰ ਇਹ ਲੱਗਦਾ ਕਿ ਵਿਦ ਟਾਈਮ ਨਾ ਸਾਰਾ ਕੁਝ ਬਹੁਤ ਪੇਸੀ ਹੋ ਗਿਆ ਹੁਣ ਪੇਸ਼ੈਂਸ ਖਤਮ ਹੋ ਗਈ ਹੈ ਸਾਰਿਆਂ ਨੂੰ ਸਭ ਕੁਛ ਮਤਲਬ ਸਾਰਾ ਕੁਛ ਉਹਨਾਂ ਨੂੰ ਚਾਹੀਦਾ ਹੁਣੇ ਹੀ ਚਾਹੀਦਾ ਹੈ 2 ਮਿੰਟ ਚਾਹੀਦਾ ਹੈ ਭਾਵੇਂ ਉਹ ਖਾਣਾ ਹੋਵੇ ਕਿ ਫਾਸਟ ਫੂਡ ਜਿੱਦਾਂ ਜੋਬਸ ਹੀ ਹੁੰਦੀਆਂ ਕਿ ਤੁਹਾਨੂੰ ਕੋਈ ਥੋੜ੍ਹਾ ਜਿਹਾ ਬੈਟਰ ਮਨੀ ਔਫਰ ਕਰਦਾ ਤੁਸੀਂ ਇੱਥੇ ਝੂਠ ਬੋਲ ਕੇ ਦੂਜੀ ਜੋਬ ਫੜ ਲੈਂਦੇ ਹੋ ਰਿਲੇਸ਼ਨਸ਼ਿਪਸ 'ਚ ਵੀ ਇਹ ਚੀਜ਼ ਹੋ ਗਈ ਹੈ ਕਿ ਬਿਕੋਜ਼ ਯੂ ਮੀਟ ਸੋ ਮੈਨੀ ਪੀਪਲ ਐਂਡ ਯੂ ਗੈਟ ਅਟਰੈਕਟਡ ਟੂ ਮੋਰ ਪੀਪਲ ਦਾ ਤੁਹਾਨੂੰ ਇੱਦਾਂ ਹੁੰਦਾ ਹੈ ਕਿ ਬਈ ਹੁਣ ਇਹ ਵੀ ਮੈਨੂੰ ਪਸੰਦ ਹੈ ਉਹ ਵੀ ਪਸੰਦ ਹੈ ਤਾਂ ਮੈਂ ਦੋਸਤੀ ਯਾਰੀ ਆਪਣੀ ਮਤਲਬ ਇੱਥੇ ਵੀ ਚੱਲੇ ਉੱਧਰ ਵੀ ਚੱਲੇ ਆਲ ਦਿਸ ਇਜ਼ ਹੈਪਨਿੰਗ ਐਂਡ ਯੂ نو ਅਸੀਂ ਗਾਣੇ ਜਦੋਂ ਬਣਾਉਂਦੇ ਆ ਸਾਡਾ ਕੰਮ ਹੈਗਾ ਐਂਟਰਟੇਨਮੈਂਟ ਦਾ ਐਂਡ ਆਈ ਥਿੰਕ ਇਟਸ ਵੈਰੀ ਇੰਪੋਰਟੈਂਟ ਦੈਟ ਵੀ ਆਲਸੋ ਬ੍ਰਿੰਗਸ ਸਰਟਨ ਥਿੰਗ ਕਿ ਇੱਦਾਂ ਦੀਆਂ ਗੱਲਾਂ ਜ਼ਰੂਰ ਲੈ ਕੇ ਆਈਏ ਗਾਣੇ ਜਿਹੜੀ ਜਿਹਦੇ 'ਚ ਕੁਛ ਮੈਸੇਜ ਹੋਣ ਹੈ ਨਾ ਕਿਉਂਕਿ ਜਦੋਂ ਜਿੱਦਾਂ ਸਾਡੇ ਗਾਣੇ ਪਾਵੇ ਬੇਬੀ ਡੋਲ ਹੋਵੇ ਜਾਂ ਚਿੱਟੀਆਂ ਕਲਾਈਆਂ ਜਾਂ ਛਮ ਛਮ ਇਹ ਸਾਰੇ ਗਾਣੇ ਪੂਰੇ ਇੰਡੀਆ ਨੇ ਸੁਣੇ ਨੇ ਤੇ ਜੇ ਸਾਡੀ ਕੋਈ ਗੱਲ ਉਹਨਾਂ ਤੱਕ ਜਾ ਰਹੀ ਹੈ ਤੇ ਮਤਲਬ ਅਸੀਂ ਮੀਡੀਅਮ ਬਣ ਗਏ ਤੇ ਫਿਰ ਮੀਡੀਅਮ ਲਈ ਰਿਸਪੋਂਸੀਬਿਲਿਟੀ ਵੀ ਬਹੁਤ ਇੰਪੋਰਟੈਂਟ ਚੀਜ਼ ਹੁੰਦੀ ਹੈ ਤੇ ਅਸੀਂ ਇੱਕ ਗੱਲ ਲੈ ਕੇ ਆਉਣਾ ਚਾਹੁੰਦੇ ਸੀ ਕਿ ਕਰਮਾ ਜਿਹੜਾ ਹੈਗਾ ਨਾ ਉਹਦੇ 'ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਜੋ ਵੀ ਸਵੇਰ ਜੋ ਵੀ ਸੋਚ ਰਹੇ ਹੋ ਜੋ ਤੁਹਾਡੀ ਇੰਟੈਂਸ਼ਨ ਹੈਗੀ ਹੈ ਜੋ ਤੁਸੀਂ ਕਰ ਰਹੇ ਹੋ ਦੇ ਹੈਵ ਟੂ ਬੀ ਅਲਾਈਨਡ ਇੱਦਾਂ ਨਹੀਂ ਹੋ ਸਕਦਾ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸੋਚ ਕੁਛ ਹੋਰ ਰਹੇ ਹੋ ਇੰਟੈਂਸ਼ਨ ਕੁਛ ਹੋਰ ਹੈ ਅਤੇ ਤੁਸੀਂ ਪ੍ਰੋਮਿਸ ਕੁਛ ਹੋਰ ਕਰ ਰਹੇ ਹੋ ਉਹ ਚੀਜ਼ ਬੜੀ ਕਾਮਨ ਹੈ ਅੱਜ ਦੀ ਡੇਟ 'ਚ ਇਸ ਕਰਕੇ ਅਸੀਂ ਗਾਣਾ ਬਣਾਇਆ ਕਿ ਇੱਕ ਮੁੰਡਾ ਹੈ ਜਿਹਦਾ ਸਾਡਾ ਆਪਣਾ ਵੀ ਕਨਫੈਸ਼ਨ ਹੈ ਕਿ ਸਾਡੇ ਨਾਲ ਵੀ ਹੋਇਆ ਹੈ ਕਿ ਲਾਈਟਲੀ ਜਦੋਂ ਤੁਸੀਂ ਲੈਂਦੇ ਹੋ ਕਿਸੇ ਨੂੰ ਐਂਡ ਤੁਸੀਂ ਕਿਸੇ ਨੂੰ ਝੂਠ ਬੋਲ ਕੇ ਚੀਟ ਕਰ ਦਿੰਦੇ ਹੋ ਤੇ ਪਹਿਲੀ ਵਾਰੀ ਹੁਣ ਉਹਨੂੰ ਪਿਆਰ ਹੋਇਆ ਕਿਸੇ ਨਾਲ ਤੇ ਹੁਣ ਉਹ ਦੇਖ ਰਿਹਾ ਕਿ ਕੁੜੀ ਦਾ ਧਿਆਨ ਹੁਣ ਹਟ ਰਿਹਾ ਤੇ ਕਿਸੇ ਹੋਲ ਨਾਲ ਅਟੈਚ ਹੋ ਰਹੀ ਉਹ ਤੇ ਹੁਣ ਉਹਨੂੰ ਰਿਅਲਾਈਜ਼ ਹੋ ਰਿਹਾ ਉਹ ਅਸੀਂ ਗੱਲ ਗਾਣੇ 'ਚ ਕਹੀ ਹੈ ਕਿ ਉਹ ਕਹਿ ਰਿਹਾ ਕਿ ਇਹ ਝੂਠੇ ਵਾਅਦੇ ਕਰ ਰਹੀ ਹੈ ਝੂਠੀਆਂ ਕਸਮਾਂ ਖਾ ਰਹੀ ਹੈ ਮੈਂ ਕਈਆਂ ਦੇ ਦਿਲ ਤੋੜੇ ਨੇ ਹੁਣ ਲੱਗਦਾ ਮੇਰੀ ਵਾਰੀ ਸੋ ਇਟ ਇਜ਼ ਜਦ ਤੱਕ ਤੁਹਾਡੀ ਵਾਰੀ ਆਉਂਦੀ ਨਹੀਂ ਨਾ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੀ ਵਾਰੀ ਆ ਵੀ ਸਕਦੀ ਹੈ ਕਦੇ ਕਿ ਇਹ ਹਿਊਮਨ ਨੇਚਰ ਹੁੰਦੀ ਹੈ ਪਰ ਉਹ ਕਿਸੇ ਦੀ ਵੀ ਵਾਰੀ ਕਦੇ ਵੀ ਆਉਣੀ ਹੈ ਜੇ ਤੁਸੀਂ ਜਿਹੜੇ ਆਪਾਂ ਕੰਮ ਕੀਤੇ ਨੇ ਉਹ ਤਾਂ ਉਹਦਾ ਤਾਂ ਆਪਣਾ ਫੇਸ ਕਰਨਾ ਹੀ ਪੈਣਾ ਇਸ ਕਰਕੇ ਅਸੀਂ ਗਾਣਾ ਲੈ ਕੇ ਆਏ ਹਾਂ ਇਹਦੇ 'ਚ ਰਜਨੀਸ਼ ਦੁੱਗਲ ਜਿੱਦਾਂ ਫਿਲਮ ਦੇ ਇੰਨੇ ਵੱਡੇ ਐਕਟਰ ਨੇ ਕ੍ਰਿਸ਼ਮਾ ਸ਼ਰਮਾ ਟੀਵੀ ਦੀ ਬਹੁਤ ਪਾਪੂਲਰ ਐਕਟਰਸ ਨੇ ਅਸੀਂ ਚਾਹੁੰਦੇ ਸੀ ਕਿ ਜੋ ਵੀ ਇਹਦੇ 'ਚ ਕਿਰਦਾਰ ਪਲੇ ਕਰਨਗੇ ਉਹ ਐਕਟਰਸ ਵਧੀਆ ਹੋਣੇ ਚਾਹੀਦੇ ਕਿਉਂਕਿ ਜਿਹੜੀ ਫੀਲਿੰਗ ਹੈਗੀ ਹੈ ਉਹ ਬਾਹਰ ਆਉਣੀ ਬਹੁਤ ਜ਼ਰੂਰੀ ਹੈ ਗਾਣੇ ਦੀ ਜਿਹੜੀ ਇੰਟੈਂਸ਼ਨ ਹੈ ਨਾ ਉਹ ਕਨਫੈਸ਼ਨ ਜਿਹੜਾ ਹੋ ਰਿਹਾ ਉਹ ਚੀਜ਼ ਬਾਹਰ ਆਉਣੀ ਬਹੁਤ ਜ਼ਰੂਰੀ ਸੌਂਗ ਦੀ ਸਭ ਤੋਂ ਬਿਊਟੀਫੁਲ ਚੀਜ਼ ਹੀ ਉਹ ਹੈ ਔਰ ਉਸਦੀਆਂ ਜੋ ਲਾਈਨਸ ਜਾਂਦੀਆਂ ਕਿ ਜਦੋਂ ਵੀ ਤੁਸੀਂ ਆਪਣੇ ਆਪ ਨੂੰ ਰਾਜੇ ਸਮਝਦੇ ਹੋ ਲੇਕਿਨ ਜਿੱਤੀ ਹੋਈ ਬਾਜ਼ੀ ਤੁਸੀਂ ਹਾਰਦੇ ਹੋ ਔਰ ਜੋ ਕਰਮ ਤੁਸੀਂ ਕੀਤੇ ਉਹਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ ਅਨਪਲੈਨਡਲੀ ਤੁਸੀਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਏ ਸੋਚਿਆ ਨਹੀਂ ਸੀ ਕਿ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜਨਾ ਹੈ ਹਾਂ 15 ਇਅਰਸ ਦੇ ਬਾਅਦ ਇੱਕ ਬਲੌਕਬਸਟਰ ਹਿੱਟ ਹੋਇਆ ਬੇਬੀ ਡੋਲ ਜੋ ਤੁਹਾਡੀ ਜ਼ੁਬਾਨ ਤੇ ਵੀ ਹਮੇਸ਼ਾ ਰਹਿੰਦਾ ਸੋ ਤੁਹਾਨੂੰ ਕੀ ਲੱਗਦਾ ਹੈ ਉਹਨਾਂ 15 ਇਅਰਸ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਉਹ ਕਰ ਰਹੇ ਸੀਗੇ ਕਿ ਉਹ ਹਿੱਟ ਕਦੋਂ ਆਊਗਾ ਹਾਲਾਂਕਿ ਉਸ ਤੋਂ ਪਹਿਲਾਂ
माई नेम इज गॉड द बहुत ब्यूटीफुल सॉन्ग है जो मेनू बहुत प्यारा लगता है। हाँ बिल्कुल, उस तो पहला भी कुछ गाने आए हैं जिहड़े अक्षय कुमार ने जिन्होंने प्ले किया। सो बेबी डॉल स्पेशली थोड़े लिए हमेशा की रहेगा। एक्चुअली सी 2008 इट साडी पहली फिल्म दा म्यूजिक किया सीगा सी। उस तो बाद फिर असी घटो घट 10-12 फिल्मों का म्यूजिक किया। जंजीर की असी, क्या सुपर कूल है हम, गाने चलते सी बट नोबडी न्यू अस। ते एक तुहानू एक वड्डा आइकॉनिक गाना चाहिए होंदा है कि सारा जिन्हें भी मतलब लिसनर्स ने म्यूजिक दे उन्हों का ध्यान थोड़े वाल आए तो देखण कि भैया कौन है। तो बेबी डॉल ने वो काम किया साढ़े लिए। उस तो पहले मैं याद है कि हरमीत मैं सी कितने बैठे सी यार, मैं क्या यार यार साढ़े इन्ने वधिया गाने ने बट वो गाना कद मतलब कद आएगा जो सारे एक गाने पर नचे पूरे इंडिया गाने पर नचेगा। तो वह कहता सी नहीं नहीं आएगा आएगा यार टाइम आएगा। तो फिर जो बेबी डॉल चिटियां गलाइया उस तो बाद फिर बड़े गाने साढ़े हिट हुए, वाहिगुरू जी की बख्शिश हुई। बट असी तैयारी कर रहे सी क्योंकि बॉम्बे च या किसी भी लाइमलाइट च आके ना मोस्टली जदों लाइट थोड़े अखां ते पैंदी है तो तुहानू दिखना बंद हो जाता है। वो लाइमलाइट बॉलीवुड की या पंजाबी स्टार बनने की भी उदा दी हैगी है। तो वो लाइट नू बेयर करन लई प्रैक्टिस चाहिए है। तो असी अपने आप नू तैयार करते सी, असी वेट करते सी टाइम आएगा तो वी हैव टू मेक श्योर दैट साढ़े अंदर कोई चेंज ना आए, वी स्टे द वे वी आर। तो वो तैयारी करते करते सीखे असी बहुत सीखे कि किदा दी चीज़ां मतलब जेड़े किदा दी चीज़ां है जो गाने च नहीं करनी, किदा दी गल्लां जिहड़ी नहीं करनी, वो सीखते सीखते फिर फाइनली टाइम आंदा तो फिर बंदा आपे काम करन लग पांदा है। सो हुण ते कह सकदे आ कि ओह इक अजिहा नाम है, थोड़े गीत है उन्हां नू सुनण लई हर कोई बेताब रहिंदा, और जो भी थोड़ा इंस्टा अकाउंट खोल के देख लिए तो जिस हिसाब नाल रौनक लगाने हो वो हर एक नू चाहिए होंदी है, वो एक एनर्जी हर एक नू चाहिए है। एक आर्टिस्ट होने के नाते हुण तुसी एक पॉपुलर परसनैलिटी हो, थानू की लगता है आम लोगों को लगता है कि इन्हां दी लाइफ बेस्ट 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 होंदी है, पर थानू लगता है कि एक पॉपुलर परसनैलिटी होने के नाते हर चीज़ बेस्ट नहीं होंगी? हर चीज़ तो बेस्ट किसी भी नहीं होंगी दुनिया, भावे वह प्रधानमंत्री हो या फिर वो आई थिंक क्रिकेट का कोई बादशाह हो, क्योंकि जो आप कोई लाइमलाइट आने तो बहुत कुछ मतलब जिदा आई एम प्राइवेट परसन, मैं लगता है कि मैं अपना आराम नाल कितने बैठा किसी ना गल कर रहा मैं जो भी है मेरी अपनी परसनल लाइफ है। तो ओबियसली हूँ जो बंद लाइक करते हैं या थोड़ा म्यूजिक लाइक करते हैं उन्होंने मन करता है कि तुम्हें मिलन आके एंड अच्छी गल भी है। बट तुम यह सोचो कि सवेर तो रात तुम ट्रैवल कर रहे हो जितने जा रहे हो वो एको ही चीज़ चल रही है और वो रोज़ चल रही है साल एंड जिंदगी भर चल रही है। तो किन्नी बारी होंगे या किसी होना है कि तुम्हें गल कर मन नहीं है तो थोड़ा कोई फ्रेंड या मम्मी या ब्रदर या सिस्टर तुम फिर भी थोड़े न लगे यार चुप करना यार मेरे नहीं मन कर रहा। वी डोंट हैव द लिबर्टी टू से दैट टू एनीबडी। जे यह गल कहती तो कहना वो यार दिमाग खराब हो गया, बहुत ही श्रूड बंदा है। मूड किसी का भी किसी दिन मूड अप डाउन होंगे ही है। इट्स वेरी टफ टू बी एन आर्टिस्ट। इस करके असं ज्यादा पिछे रहने, बहुत ज्यादा अगे नहीं आते क्योंकि कैमरे दे, क्योंकि सानू अपनी लाइफ भी बहुत पसंद है, थोड़ी प्राइवेसी अच्छी लगती है। तो इस करके असं म्यूजिक बनाने मोस्टली सिंगर्स नू लेके आने अपने गाने च। कैमरे दे अगे लाइफ थानू जीनी बहुत ज्यादा अच्छी लगती है या कैमरे तो बाहर जो थोड़ी लाइफ चल रही है? कैमरे तो बाहर दैट लाइफ आई लव। आई प्ले क्रिकेट, आई कुक, आई हैव वेरी गुड फ्रेंड्स, आई स्पेंड अ लॉट ऑफ टाइम, मैं उन्हां नाल बहुत टाइम स्पेंड करदा, मतलब मैं वो सारे काम करदा जिहड़े मैनू अच्छे लगदे ने। मैं पैशन मेरा है ही इदा कि मैं पैशनेट बंदा, तो फिर जिहड़ी भी चीज़ करदा उहदे च पैशन आंदा ही है। सो आई लव माई लाइफ ऑफ कैमरा ऑलसो एंड मोर ऑफ कैमरा। जिस तरह मैं पहले गया सी अनप्लैनली तुसी म्यूजिक इंडस्ट्री नाल जुड़े सीगे और अनप्लैनली चीज़ां चल दियां गईयां, तुसी नहीं सोचा सी। असी बहुत सारियां चीज़ां प्लैन करदे हां लेकिन अक्सर ज्यादातर इदा भी हो जाता कि उदा नहीं फुलफिल होंदियां जिस तरह असी चाहते हैं। तो थानू लगता है कि हुन तुसी अपनी लाइफ नू उस तरह जी रहे हो कि अनप्लैनली जो भी हो रहा है ठीक है? एब्सोल्युटली बिल्कुल फ्लो च चलते हैं असी। प्लानिंग तो रोज़ दी होंदी है, अगे दी भी होंदी है, बट मेन देखो एक्सपेक्टेशंस होना कोई माड़ी गल नहीं है। यू कैन एक्सपेक्ट एनीथिंग आउट ऑफ दिस लाइफ, आउट ऑफ योर फैमिली, आउट ऑफ योर फ्रेंड्स, बट वो जो तो कदे कदे पूरी नहीं होंदी है तब तुसी अपने आप नू किद्दां हैंडल करदे हो गल उहदी है। जिहड़े तां बंदियां नू पता है कि भाई जिहड़ी मेरी एक्सपेक्टेशन पूरी नहीं हुई तो मैं उन्होंने हैंडल कर, मैं अपने इमोशन कंट्रोल करके प्रिजर्व कर लिया, वो तो कदे हार नहीं सकते।
ਜਿਹੜੇ ਐਕਸਪੈਕਟੇਸ਼ਨ ਮੀਟ ਨਹੀਂ ਹੁੰਦੀ ਭਾਵੇਂ ਉਹ ਗਰਲਫ੍ਰੈਂਡ ਬੋਏਫ੍ਰੈਂਡ ਤੋਂ ਹੋਵੇ ਜਦ ਤੁਸੀਂ ਉਹਦਾ ਰਿਐਕਸ਼ਨ ਬੈਡ ਆਉਂਦਾ ਨਾ ਤੁਸੀਂ ਆਪਣੇ ਆਪ ਨੂੰ ਹੈਂਡਲ ਨਹੀਂ ਕਰ ਪਾਉਂਦੇ ਤੁਹਾਨੂੰ ਸਮਝ ਨਹੀਂ ਆਉਂਦਾ ਮਤਲਬ ਦੈਨ ਯੂ ਨੀਡ ਟੂ ਵਰਕ ਔਨ ਯੋਰਸੈਲਫ ਤੁਸੀਂ ਆਪਣੇ ਅੰਦਰ ਹੀ ਬਹੁਤ ਜ਼ਿਆਦਾ ਤੁਹਾਨੂੰ ਕੰਮ ਕਰਨ ਦੀ ਲੋੜ ਹੈਗੀ ਆਪਣੇ ਤੇ ਕੰਮ ਕਰਨ ਦੀ ਲੋੜ ਹੈਗੀ ਹੈ ਉਹ ਬਹੁਤ ਇੰਪੋਰਟੈਂਟ ਹੈਗਾ ਤੇ ਇਸ ਕਰਕੇ ਇਟਸ ਇੰਪੋਰਟੈਂਟ ਦੈਟ ਐਵਰੀ ਡੇ ਯੂ ਸਿਟ ਐਂਡ ਯੂ ਥਿੰਕ ਕਿ ਕਿਹੜੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਜਿਹੜੀ ਮੈਂ ਆਪਣੇ ਤੇ ਕੰਮ ਕਰਨਾ ਹੈ ਇਸ ਤੋਂ ਪਹਿਲਾਂ ਕਿ ਮੈਂ ਦੂਜਿਆਂ ਦੇ ਨੁਕਸ ਕੱਢਾਂ ਦੂਜਿਆਂ 'ਚ ਨੁਕਸ ਕੱਢਾਂ ਮੈਂ ਜਿਸ ਤਰ੍ਹਾਂ ਹੁਣ ਸੌਂਗ ਤੇ ਮੈਂ ਵਾਪਸ ਆਉਂਦੀ ਹਾਂ ਉਸਦੀ ਵੀਡੀਓ ਮੇਰੇ ਦਿਮਾਗ 'ਚ ਬਾਰ ਬਾਰ ਆ ਰਹੀ ਹੈ ਐਜ਼ ਅ ਮੈਨ ਅਸੀਂ ਅਕਸਰ ਗੱਲਬਾਤ ਇਹ ਕਰਦੇ ਹੁੰਦੇ ਸੀ ਕਿ ਮੁੰਡੇ ਤਾਂ ਇਹੋ ਜਿਹੇ ਹੁੰਦੇ ਆ ਮੁੰਡੇ ਤਾਂ ਇਹੋ ਜਿਹੇ ਹੁੰਦੇ ਆ ਲੇਕਿਨ ਹੁਣ ਜੋ ਗਾਣੇ ਦੇ ਵਿੱਚ ਦਿਖਾਇਆ ਗਿਆ ਕਿ ਕੁੜੀ ਵੀ ਹਿਊਮਨ ਬੀਂਗ ਹੈ ਉਹਦਾ ਵੀ ਦਿਲ ਕਰ ਸਕਦਾ ਹੈ ਐਜ਼ ਅ ਮੈਨ ਤੁਸੀਂ ਉਹਨਾਂ ਚੀਜ਼ਾਂ ਨੂੰ ਰੀਪ੍ਰਜੈਂਟ ਕਰ ਰਹੇ ਹੋ ਕਿ ਸਾਹਮਣੇ ਵਾਲੇ ਨੂੰ ਐਜ਼ ਅ ਹਿਊਮਨ ਸਮਝ ਕੇ ਟ੍ਰੀਟ ਕਰੋ ਕਿ ਅਗਰ ਤੁਸੀਂ ਚੀਟ ਕਰਦੇ ਹੋ ਤਾਂ ਓਕੇ ਆ ਲੇਕਿਨ ਸਾਹਮਣੇ ਵਾਲਾ ਕਰੇ ਤਾਂ ਇਟ ਮੀਨਸ ਨੋਟ ਓਕੇ ਸੋ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀ ਅਪਬ੍ਰਿੰਗਿੰਗ ਦੇ ਵਿੱਚ ਉਹ ਚੀਜ਼ਾਂ ਕਿੱਥੇ ਪਈਆਂ ਕਿ ਐਜ਼ ਅ ਫੀਮੇਲ ਦੀ ਫੀਲਿੰਗਸ ਨੂੰ ਸਮਝ ਕੇ ਤੁਸੀਂ ਐਕਸਪ੍ਰੈਸ ਕੀਤਾ ਆਈ ਹੈਵ ਇਮੈਂਸ ਰਿਸਪੈਕਟ ਫਾਰ ਵਿਮਨ ਮੈਨੂੰ ਲੱਗਦਾ ਹੈ ਕਿ ਜਿਹੜੀ ਵਿਮਨ ਦੀ ਜਿਹੜੀ ਬਰੀਡ ਹੈਗੀ ਹੈ ਨਾ ਉਹ ਜੇ ਇਫ ਇਟਸ ਹੇਅਰ ਵੀ ਆਰ ਹੇਅਰ ਕਿਉਂਕਿ ਜਿਹੜੀ ਕੰਡੀਸ਼ਨਿੰਗ ਜਿਹੜੀ ਦੁਨੀਆ ਹੈ ਨਾ ਇਹ ਮਰਦਾਂ ਦੀ ਬਣਾਈ ਦੁਨੀਆ ਹੈ ਤੇ ਉਹਨਾਂ ਨੇ ਆਪਣੀ ਕਨਵੀਨੀਅੰਸ ਦੇ ਹਿਸਾਬ ਨਾਲ ਦੁਨੀਆ ਬਣਾਈ ਬਟ ਨਾਓ ਇਟਸ ਚੇਂਜਿੰਗ ਬਿਕੋਜ਼ ਦਿਸ ਜਨਰੇਸ਼ਨ ਉਹ ਫੋਲੋ ਉਹ ਕੋਈ ਇੱਦਾਂ ਦੀ ਚੀਜ਼ ਫੋਲੋ ਨਹੀਂ ਕਰਨਗੇ ਜਿਹੜੀ ਉਹ ਆਪ ਨਹੀਂ ਸਿੱਖਣਗੇ ਜਿਹੜੀ ਆਪ ਮਹਿਸੂਸ ਨਹੀਂ ਕਰਨਗੇ ਹੁਣ ਜਿਹੜੀ ਦੁਨੀਆ ਆਏਗੀ ਨਾ ਉਹ ਰੀਅਲ ਹੋਏਗੀ ਸੱਚੀ ਹੋਏਗੀ ਕਿਉਂਕਿ ਉਹ ਐ ਨਹੀਂ ਕਿ ਦਾਦਾ ਜੀ ਨੇ ਕਹਿਤਾ ਸੀ ਇਸ ਕਰਕੇ ਅਸੀਂ ਕਰੀ ਜਾ ਰਹੇ ਹਾਂ ਉਹਦਾ ਕੋਈ ਸੈਂਸ ਨਹੀਂ ਹੈ ਕਿਉਂਕਿ ਦਾਦਾ ਜੀ ਨੇ ਜਦੋਂ ਗੱਲ ਕਹੀ ਸੀ ਉਸ ਵੇਲੇ ਸਭ ਕੁਝ ਡਿਫਰੈਂਟ ਸੀਗਾ ਉਹ ਅੱਜ ਦੀ ਦੁਨੀਆ ਡਿਫਰੈਂਟ ਹੈਗੀ ਹੈ ਸੋ ਆਈ ਹੈਵ ਗ੍ਰੇਟ ਕਿਉਂਕਿ ਵੁਮਨ ਪਲੇਜ਼ ਸੋ ਮੈਨੀ ਰੋਲਸ ਦੈਟ ਅ ਮੈਨ ਕੈਨੋਟ ਈਵਨ ਥਿੰਕ ਆਫ ਪਲੇਇੰਗ ਇਟਸ ਅ ਫੈਕਟ ਬਿਟਸ ਬਿਕੋਜ਼ ਉਹ ਚੀਜ਼ ਨੂੰ ਮੈਂ ਬਹੁਤ ਰਿਸਪੈਕਟ ਕਰਦਾ ਇਸ ਕਰਕੇ ਹੁਣ ਓਬਵੀਅਸਲੀ ਹੁਣ ਇਹ ਗੱਲ ਨਹੀਂ ਹੋਗੀ ਕਿ ਸਿਰਫ ਮੁੰਡੇ ਚੀਟ ਕਰ ਰਹੇ ਨੇ ਹੁਣ ਦੋਨੋਂ ਪਾਸੇ ਹੋ ਰਿਹਾ ਬਟ ਉਹ ਹੋਣਾ ਹੀ ਸੀ ਕਿਉਂਕਿ ਇੰਨੇ ਸਾਲਾਂ ਤੋਂ ਇਟ ਵਾਜ਼ ਮੈਨ ਹੂ ਵਰ ਡੂਇੰਗ ਇਟ ਕਦੇ ਤਾਂ ਫਿਰ ਇਹ ਚੀਜ਼ ਓਬਵੀਅਸਲੀ ਗਰਲਸ ਵੁੱਡ ਸੇ ਕਿ ਦੇ ਵਿਲ ਆਲਸੋ ਬਿਕਮ ਲਾਈਕ ਅਸ ਇਨਫਲੂਐਂਸ ਹੁੰਦਾ ਨਾ ਹੁਣ ਤੁਸੀਂ ਮੇਰੇ ਨਾਲ ਜਿੱਦਾਂ ਇੱਕ ਸਾਲ ਰੋਜ਼ ਬਿਤਾਓ ਬੜੀ ਚੀਜ਼ਾਂ ਤੁਹਾਡੀਆਂ ਮੇਰੇ ਅੰਦਰ ਆ ਜਾਣਗੀਆਂ ਮੇਰੀਆਂ ਤੁਹਾਡੇ ਅੰਦਰ ਆ ਜਾਣਗੀਆਂ ਇਨਫਲੂਐਂਸ ਹੁੰਦਾ ਤੇ ਕਦ ਤੱਕ ਇਸ ਚੀਜ਼ ਤੋਂ ਕੁੜੀਆਂ ਨੇ ਬਚਣਾ ਸੀਗਾ ਉਹ ਵੀ ਹੁਣ ਉਹਨਾਂ ਨੂੰ ਵੀ ਉਹ ਫੀਲਿੰਗਸ ਉਹਨਾਂ ਦੀ ਵੀ ਘੱਟ ਹੋ ਗਈਆਂ ਨੇ ਦੇ ਆਲਸੋ ਗੈਟ ਅਟੈਚਡ ਅਟੈਚਡ ਇਟਸ ਨਾਟ ਅਬਾਊਟ ਗਰਲਸ ਐਂਡ ਬੋਇਜ਼ ਐਨੀ ਮੋਰ ਇਟਸ ਅਬਾਊਟ ਹਿਊਮਨ ਬੀਂਗਸ ਅਸੀਂ ਸਾਰੇ ਇੱਕੋ ਜਿਹੇ ਹੋ ਗਏ ਹੁਣ ਸਾਰੇ ਇੱਕ ਸੇਮ ਪਲੈਟਫਾਰਮ ਤੇ ਨੇ ਤਾਂ ਕਿਸੇ ਨੂੰ ਉਸ ਨਜ਼ਰ ਨਾਲ ਦੇਖਣਾ ਵੀ ਸਹੀ ਨਹੀਂ ਹੈਗਾ ਕਿ ਤੂੰ ਉਹ ਲੜਕੀ ਹੈ ਜਾਂ ਤੂੰ ਐਸੀ ਹੈ ਤੂੰ ਵੈਸੀ ਹੈ ਲੇਬਲਿੰਗ ਜਿਹੜੀ ਕਰਦੇ ਆ ਨਾ ਇਹ ਹੁਣ ਬੰਦ ਕਰਨਾ ਬਹੁਤ ਜ਼ਰੂਰੀ ਹੈ ਕੀ ਟਾਈਮ ਦੇ ਨਾਲ ਨਾਲ ਤੁਸੀਂ ਰਿਸ਼ਤਿਆਂ ਦੇ ਜ਼ਿਆਦਾ ਕਲੋਜ਼ ਆ ਗਏ ਹੋ ਤੁਹਾਨੂੰ ਸੁਣ ਕੇ ਮੈਨੂੰ ਇਦਾਂ ਫੀਲ ਹੋ ਰਿਹਾ ਰਿਸ਼ਤੇ ਬਹੁਤ ਇੰਪੋਰਟੈਂਟ ਚੀਜ਼ ਹੈਗੇ ਨੇ ਲਾਈਫ ਦੇ ਦੇ ਡਿਸਾਈਡ ਹਾਓ ਹੈਪੀ ਯੂ ਆਰ ਗੋਇੰਗ ਟੂ ਬੀ ਇਨ ਦ ਲਾਸਟ ਸਟੇਜ ਆਫ ਯੋਰ ਲਾਈਫ ਸਾਨੂੰ ਪਤਾ ਸਾਡੀ ਲਾਈਫ ਇੱਥੋਂ ਸ਼ੁਰੂ ਹੋਣੀ ਹੈ ਇੱਥੇ ਖਤਮ ਹੋਏਗੀ ਇਹ ਗੱਲ ਸਾਰਿਆਂ ਨੂੰ ਪਤਾ ਹੈ ਬਟ ਯੂ ਫੋਗੈਟ ਐਵਰੀ ਡੇ ਯੂ ਫੋਗੈਟ ਅਬਾਊਟ ਇਟ ਐਂਡ ਤੁਸੀਂ ਚੱਲੀ ਜਾ ਰਹੇ ਹੋ ਤੁਸੀਂ ਸੋਚ ਨਹੀਂ ਰਹੇ ਤੁਸੀਂ ਸੋਚਣਾ ਜ਼ਰੂਰੀ ਹੈ ਕਿਉਂਕਿ ਮੈਂ ਜਿਹੜੀ ਸਿੰਪਲ ਫਿਲੋਸਫੀ ਹੈ ਸਾਡੀ ਮੀਤ ਬ੍ਰਦਰਸ ਦੀ ਕਿ ਜਿਹੜੀ ਮੈਂ ਜ਼ਿੰਦਗੀ ਇੱਥੇ ਜੀਣੀ ਹੈ ਉਹ ਮੈਂ ਅੱਜ ਮੈਂ ਪਲਾਨ ਅੱਜ ਕਰਾਂਗਾ ਉਹਦਾ ਕਿ ਮੈਂ ਕਿੱਦਾਂ ਦੀ ਲਾਈਫ ਮੈਨੂੰ ਚਾਹੀਦੀ ਹੈ ਅਤੇ ਮੇਰੇ ਕਰਮ ਉੱਦਾਂ ਦੇ ਹੋਣੇ ਚਾਹੀਦੇ ਹੈ ਕਿ ਕੱਲ੍ਹ ਮੈਨੂੰ ਜਿਹੜੀ ਚੀਜ਼ ਮੈਂ ਲਿਖ ਲਵਾਂਗਾ ਮੈਨੂੰ ਇਹ ਚਾਹੀਦਾ ਹੈ ਅਗਲੇ ਜਨਮ ਵਿੱਚ ਮੈਨੂੰ ਇਹ ਚਾਹੀਦਾ ਆਈ ਨੀਡ ਟੂ ਲਿਵ ਆਈ ਨੀਡ ਟੂ ਯੂ ਡਿਜ਼ਾਈਨ ਯੋਰ ਓਨ ਲਾਈਫ ਤੁਸੀਂ ਅਸੀਂ ਆਪਣੀ ਲਾਈਫ ਆਪ ਡਿਜ਼ਾਈਨ ਕਰਦੇ ਹਾਂ ਜੋ ਅਸੀਂ ਸੋਚ ਰਹੇ ਹਾਂ ਇੰਟੈਂਸ਼ਨ ਹੈਗੀ ਹੈ ਅਸੀਂ ਪਲਾਨ ਕਰ ਰਹੇ ਹਾਂ ਉੱਦਾਂ ਦੀ ਚੀਜ਼ ਇਫ ਅੱਛੀ ਹੈਗੀ ਹੈ ਤਾਂ ਡੈਫੀਨੇਟਲੀ ਉਹ ਅੱਛਾ ਹੀ ਹੋਏਗਾ ਸੋ ਇਟਸ ਯੂ ਡਿਜ਼ਾਈਨ ਵਾਟ ਯੂ ਵਾਂਟ ਟੁਮੋਰੋ ਇਟਸ ਇਨ ਯੋਰ ਓਨ ਹੈਂਡਸ ਐਂਡ ਗੋਡ ਹੈਜ਼ ਬਲੈਸਡ ਯੂ ਐਂਡ ਗਿਵਨ ਯੂ ਅ ਪਲੈਟਫਾਰਮ ਜਾਓ ਆਪਣੀ ਡਿਜ਼ਾਈਨ ਕਰੋ ਆਪਣੀ ਲਾਈਫ ਅਸੀਂ ਆਪ ਡਿਜ਼ਾਈਨ ਕਰ ਰਹੇ ਹਾਂ ਤੇ ਫਿਰ ਕਿੰਨਾ ਸੋਚਣ ਵਾਲੀ ਗੱਲ ਨਹੀਂ ਹੈਗੀ ਰਿਲੇਸ਼ਨ ਬਾਰੇ ਕਿ ਅਸੀਂ ਕਿੱਦਾਂ ਟ੍ਰੀਟ ਕਰੀਏ ਅਸੀਂ ਕਿੱਦਾਂ ਆਪਣਾ ਸੁਭਾਅ ਕਿੱਦਾਂ ਦਾ ਰੱਖੀਏ ਮੈਂ ਆਪਣੇ ਸਰਵੈਂਟਸ ਨੂੰ ਕਿੰਨੇ ਗਲਤ ਤਰੀਕੇ ਨਾਲ ਕਿੰਨੇ ਲੋਕਾਂ ਨੂੰ ਮੈਂ ਦੇਖਿਆ ਕਿ ਟ੍ਰੀਟ ਕਰਦੇ ਨੇ ਯਾਰ ਉਹ ਜਿਹੜਾ ਬੰਦਾ 10-12-15 ਹਜ਼ਾਰ ਇਸ ਪੂਰਾ ਦਿਨ ਖੜੋ ਕੇ ਰੋਟੀ ਬਣਾ ਰਿਹਾ ਇੰਨੀ ਗਰਮੀ 'ਚ ਤੇ ਯਾਰ ਉਹਦਾ ਮਾਇੰਡ ਓਨਾ ਹੀ ਚੱਲ ਰਿਹਾ ਹੋਣਾ ਨਾ ਨਹੀਂ ਤਾਂ ਹੋਰ ਵੱਡੀ ਜੋਬ ਕਰਕੇ ਉਹ ਜਾ ਸਕਦਾ ਸੀ ਜਿੱਦਾਂ ਵੈਸਟ ਹੋ ਗਿਆ ਵੈਸਟ ਇਸ ਤੇ ਤੁਸੀਂ ਉਹਨੂੰ ਜ਼ਲੀਲ ਕਰ ਰਹੇ ਹੋ ਕਿਉਂ ਕਰ ਰਹੇ ਹੋ ਬਈ ਤੁਸੀਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇੰਨੇ ਮਾਇੰਡ ਵਾਲਾ ਬੰਦਾ ਇੰਨਾ ਹੀ ਕੰਮ ਕਰੇਗਾ ਬਹੁਤ ਸਾਰੇ ਲੋਕ ਹੈ ਜੋ ਕੈਮਰੇ ਦੇ ਸਾਹਮਣੇ ਬਹੁਤ ਵੱਡੀਆਂ ਪਰਸਨੈਲਿਟੀਜ਼ ਹੈ ਔਰ ਉਹ ਬਹੁਤ ਅੱਛੀਆਂ ਗੱਲਾਂ ਕਰਦੇ ਆ ਲੇਕਿਨ ਜਿਹੜੇ ਲੋਕ ਬਹੁਤ ਕਰੀਬ ਹੁੰਦੇ ਆ ਨਾ ਉਹਨਾਂ ਬਾਰੇ ਕੁਝ ਹੋਰ ਆਬਜ਼ਰਵ ਕਰਦੇ ਆ ਕਹਿਣਾ ਔਰ ਸਾਹਮਣੇ ਵਾਲੇ ਨੂੰ ਹਿਊਮਨ ਬੀਂਗ ਸਮਝ ਕੇ ਟ੍ਰੀਟ ਕਰਨਾ ਬਹੁਤ ਜ਼ਿਆਦਾ ਫਰਕ ਹੁੰਦਾ ਤੁਸੀਂ ਇਸ ਫੇਕਨੈਸ ਨੂੰ ਇੰਡਸਟਰੀ ਦੇ ਵਿੱਚ ਦੇਖਦੇ ਹੋ ਉਦੋਂ ਹਰਟ ਹੁੰਦੇ ਹੋ ਫੇਕਨੈਸ ਹਿਊਮਨਸ ਵਿੱਚ ਦੇਖਦਾ ਮੈਂ ਇੰਡਸਟਰੀ ਮਤਲਬ ਯੂ ਕੈਨ ਨਾਟ ਸੇ ਕਿ ਇਹ ਇੰਡਸਟਰੀ 'ਚ ਹੈਗੀ ਇਹਦੇ 'ਚ ਨਹੀਂ ਹੈਗੀ ਸਾਡੀ ਇੰਡਸਟਰੀ 'ਚ ਕਿਉਂਕਿ ਕੈਮਰਾ ਚੱਲ ਰਿਹਾ ਹੁੰਦਾ ਤਾਂ ਦਿਖ ਜਾਂਦਾ
ਬਾਕੀ ਤਾਂ ਪਤਾ ਨਹੀਂ ਚੱਲ ਰਿਹਾ। ਹਿਊਮਨਸ ਆਰ ਹਿਊਮਨਸ, ਤੁਸੀਂ ਭਾਵੇਂ ਦੁਨੀਆ ਦੇ ਕਿਸੇ ਕੋਨੇ ਚਲੇ ਜਾਓ, ਉਹੀ ਸਾਰਿਆਂ ਦਾ ਉਹੀ ਪੈਟਰਨ ਹੈ, ਸੋਚ ਉਹੀ ਹੈ, ਉਹੀ ਖਾ ਰਹੇ ਨੇ, ਉਹੀ ਪੀ ਰਹੇ ਨੇ, ਉਹੀ ਰਾਤੀ ਰਾਤੀ ਪਾਰਟੀ ਕਰ ਰਹੇ ਨੇ, ਉਹੀ ਚੀਟਿੰਗ ਚੱਲ ਰਹੀ ਹੈ, ਸਭ ਕੁਝ ਉਹੀ ਚੱਲ ਰਿਹਾ। ਸੋ ਹਿਊਮਨਸ ਆਰ ਸੇਮ। ਇਹ ਵੀ ਆਲਵੇਜ਼ ਸੇ ਕਿ ਇਹ ਹੋ ਗਿਆ ਇੰਡਸਟਰੀ 'ਚ, ਇਹ ਚੱਲ ਰਿਹਾ, ਉਹ ਨੈਪੋਟਿਜ਼ਮ ਹੈਗਾ। ਵੀ ਜਿਹੜੇ 10 ਬਿਜ਼ਨਸਮੈਨ ਨੂੰ ਫੜੋ ਤੁਸੀਂ, ਇੱਕ ਜੁਲਰੀ ਹੋਵੇ, ਇੱਕ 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 ਆਟੋਮੋਬਾਈਲਸ ਦਾ ਫੜੋ ਕੋਈ ਬਿਜ਼ਨਸਮੈਨ, ਇੱਕ ਬਿਲਡਰ ਫੜੋ, ਇੱਕ ਏਅਰਲਾਈਨ ਦਾ ਓਨਰ ਫੜੋ, ਉਹਨਾਂ ਨੂੰ ਪੁੱਛੋ ਵੀ ਤੂੰ ਜਿਹੜੇ ਤੁਹਾਡੇ ਬਿਜ਼ਨਸ 'ਚ ਸੈੱਟ ਕੀਤੇ ਨੇ ਉਹ ਅੱਗੇ ਕੌਣ ਕਿਹਨੂੰ ਦੇਣ ਲੱਗੇ ਹੋ ਤੁਸੀਂ, ਉਹ ਕੌਣ ਚਲਾਏਗਾ? ਫੈਮਿਲੀ ਚਲਾਏਗੀ ਨਾ। ਤੇ ਉਹਦੇ 'ਚ ਤੁਸੀਂ ਇੱਕ ਇੰਡਸਟਰੀ ਨੂੰ ਕਹਿ ਦਿਓ ਨਹੀਂ ਬਈ ਇਹ ਗਲਤ ਹੈ। ਆਈ ਐਮ ਨੋਟ ਸੇਇੰਗ ਕਿ ਨੈਗੇਟਿਵ ਨਹੀਂ ਹੁੰਦਾ, ਪਰ ਨੈਗੇਟਿਵ ਚਾਰੋਂ ਪਾਸੇ ਚੱਲ ਰਿਹਾ, ਸਾਡੇ ਹਰ ਇੰਡਸਟਰੀ ਚੱਲ ਰਿਹਾ, ਹਰ ਸ਼ਹਿਰ ਚੱਲ ਰਿਹਾ, ਤੇ ਸਿੰਗਲ ਆਊਟ ਕਰਨਾ ਕਿਸੇ ਇੰਡਸਟਰੀ ਨੂੰ ਚੰਗੀ ਗੱਲ ਨਹੀਂ। ਸੋ ਜਿਸ ਤਰ੍ਹਾਂ ਸ਼ੁਰੂਆਤ ਹੋਈ ਸੀ ਇੰਡਸਟਰੀ ਦੇ ਵਿੱਚ ਗਰੋ ਕਰਨ ਲਈ, ਕਿ ਉਸੇ ਤਰ੍ਹਾਂ ਦੇ ਅੰਦਰ ਫੀਲਿੰਗਸ ਅੱਜ ਵੀ ਬਰਕਰਾਰ ਰਹਿੰਦੀਆਂ ਕਿ ਹੁਣ ਕੁਝ ਨਾ, ਹੋਰ ਪਿਓਰਿਟੀ ਆ ਗਈ ਹੈ, ਹੁਣ ਹੋਰ ਜ਼ਿਆਦਾ ਮਤਲਬ ਬੇਸਿਕਸ ਨਾਲ ਜੁੜਾਵ ਹੈਗਾ, ਆਪਣੇ ਆਪ ਨੂੰ ਹੋਰ ਜ਼ਿਆਦਾ ਡਾਊਨ ਟੂ ਅਰਥ ਮਹਿਸੂਸ ਕਰਦਾ ਮੈਂ। ਮੈਨੂੰ ਲੱਗਦਾ ਹੈ ਕਿ ਹੁਣ ਮੈਂ ਮੇਰਾ ਕੰਪੈਸ਼ਨ ਵੱਧ ਗਿਆ ਦੂਜਿਆਂ ਲਈ, ਮੈਨੂੰ ਦੂਜਿਆਂ ਦੇ ਦੁੱਖ, ਉਹਨਾਂ ਦਾ ਪ੍ਰੋਬਲਮ, ਉਹਨਾਂ ਦੀ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ ਉਹ ਮੈਨੂੰ ਹੁਣ ਮੈਗਨੀਫਾਈ ਹੋ ਕੇ ਨਜ਼ਰ ਆਉਂਦੀਆਂ ਨੇ। ਮੈਂ ਕੁਛ ਵੀ ਕਰਨ ਜਾਂ ਕਹਿਣ ਤੋਂ ਪਹਿਲਾਂ ਸੋਚਦਾ ਕਿ ਇਹਦਾ ਕੀ ਪ੍ਰਭਾਵ ਹੋਏਗਾ, ਉਹ ਕੱਲ੍ਹ ਮੈਨੂੰ ਉਹਦਾ ਕੀ ਮੇਰੇ 'ਤੇ ਕੀ ਪ੍ਰਭਾਵ ਪਏਗਾ। ਅਤੇ ਇਸ ਕਰਕੇ ਉਹ ਇਟਸ ਟਾਈਮ ਟੂ ਬੀ ਮੋਰ ਅਵੇਅਰ, ਅਵੇਕ ਐਂਡ ਮੋਰ ਕੌਨਸ਼ੀਅਸ। ਕੌਨਸ਼ੀਅਸ ਲਿਵਿੰਗ ਇਜ਼ ਅ ਵੈਰੀ ਇੰਪੋਰਟੈਂਟ ਐਂਡ ਆਈ ਐਮ ਟਰਾਇੰਗ ਟੂ ਬੀ ਦੇਅਰ। ਕੀ ਲਾਈਫ ਦੇ ਵਿੱਚ ਜੋ ਕਰਨ ਦਾ ਦਿਲ ਕਰਦਾ ਹੋਵੇ ਉਹ ਕਰਕੇ ਦੇਖ ਲੈਣਾ ਚਾਹੀਦਾ? ਐਬਸੋਲੂਟਲੀ 100%, ਕਿਉਂਕਿ ਜਦ ਤੱਕ ਕਰੋਗੇ ਨਹੀਂ, ਸੀ ਇਟਸ ਲਰਨਿੰਗ। ਤੁਸੀਂ ਭਾਵੇਂ ਦੁਨੀਆ ਕਹੇਗੀ ਐਨਾ ਕਰੋ, ਐਨਾ ਕਰੋ, ਐਨਾ ਕਰੋ, ਇਫ ਵੀ ਫੋਲੋ ਦੈਟ ਵੀ ਵਿਲ ਨੈਵਰ ਐਕਸਪਲੋਰ ਆਰ ਸੈਲਵਸ। ਉਹਨੂੰ ਪਤਾ ਨਹੀਂ ਚੱਲੇਗਾ ਅਸੀਂ ਕੌਣ ਹੈਗੇ ਆ। ਯੂ ਡੂ ਐਵਰੀਥਿੰਗ ਐਂਡ ਦੈਨ ਯੂ ਸ਼ੁੱਡ ਨੋ ਐਂਡ ਟੇਕ ਲਰਨਿੰਗਸ ਫਰੋਮ ਇਟ, ਕਿ ਬਈ ਇਹਦੇ 'ਚ ਕਿਹੜੀ ਚੀਜ਼ ਸਹੀ ਸੀਗੀ, ਕਿਹੜੀ ਨਹੀਂ ਸੀਗੀ, ਕਿਹੜੀ ਮੈਂ ਕਰਨੀ, ਕਿਹੜੀ ਮੈਂ ਨਹੀਂ ਕਰਨੀ ਹੈ। ਸਾਰਾ ਕੁਛ ਕਰਨਾ ਇੱਕ ਵਾਰੀ ਬਹੁਤ ਜ਼ਰੂਰੀ ਹੈ, ਤਾਂ ਹੀ ਤਾਂ ਪਤਾ ਚੱਲੇਗਾ। ਵੈਨ ਯੂ ਡੋਂਟ ਐਕਸਪੀਰੀਅੰਸ ਡਾਰਕਨੈਸ, ਯੂ ਵਿਲ ਨੈਵਰ ਐਪਰੀਸ਼ੀਏਟ ਲਾਈਟ। ਸੋ ਇਟਸ ਵੈਰੀ ਇੰਪੋਰਟੈਂਟ, ਡੋਂਟ। ਮੈਂ ਸਾਰਿਆਂ ਨੂੰ ਜਿਹੜੇ ਵੀ ਦੇਖ ਰਹੇ ਨੇ, ਜਿਹੜਾ ਯੂਥ ਦੇਖ ਰਿਹਾ, ਉਹ ਵੀ ਇਹੀ ਮੈਸੇਜ ਹੈ ਮੇਰਾ ਕਿ ਤੁਸੀਂ ਕਿਸੇ ਦੇ ਦਿਖਾਏ ਰਸਤੇ ਤੇ ਨਾ ਚੱਲੋ। ਤੁਸੀਂ ਤੁਹਾਨੂੰ ਜਿਹੜੀ ਜੋ ਤੁਸੀਂ ਆਪ ਤੁਹਾਡੀ ਲਰਨਿੰਗਸ ਹੈਗੀਆਂ ਨੇ, ਤੁਸੀਂ ਉਹਦੇ ਤੇ ਚੱਲੋ। ਤੁਸੀਂ ਆਪ ਡਿਸਾਈਡ ਕਰੋ ਤੁਸੀਂ ਦੁਨੀਆ 'ਚ ਕਿਉਂ ਆਏ ਹੋ। ਰੱਬ ਨੇ ਸਾਰੇ ਬੰਦਿਆਂ ਨੂੰ ਇੱਕ ਪਰਪਸ ਲਈ ਭੇਜਿਆ। ਤੁਹਾਨੂੰ ਇੰਟਰਵਿਊ ਲੈਣਾ ਪਏਗਾ, ਮੈਨੂੰ ਮਿਊਜ਼ਿਕ ਬਣਾਉਣਾ ਪਏਗਾ, ਇਹਨਾਂ ਨੂੰ ਕੈਮਰਾ ਸ਼ੂਟ ਕਰਨਾ ਪਏਗਾ। ਇਸ ਕਰਕੇ ਸਾਰਿਆਂ ਦਾ ਅਲੱਗ ਇੰਟਰਸਟ ਹੈਗਾ। ਤੇ ਐਜ਼ ਪੇਰੈਂਟਸ ਅਸੀਂ ਫੋਰਸ ਨਹੀਂ ਕਰ ਸਕਦੇ ਜਾਂ ਕਰਨਾ ਨਹੀਂ ਚਾਹੀਦਾ ਕਿ ਸਾਡਾ ਇੰਨਾ ਬਿਜ਼ਨਸ ਹੈ ਉਹ ਕੌਣ ਦੇਖੇਗਾ, ਉਹ ਤੁਹਾਡੀ ਪ੍ਰੋਬਲਮ ਹੈ, ਬੱਚੇ ਦੀ ਨਹੀਂ। ਬੱਚਾ ਹੋ ਸਕਦਾ ਇੱਥੇ ਗਾਣਾ ਬਣਾਉਣ ਆਇਆ ਹੋਏ। ਸੋ ਵੀ ਸ਼ੁੱਡ ਨਾਟ, ਪੇਰੈਂਟਸ ਦਾ, ਮੈਂ ਵੀ ਫਾਦਰ ਹਾਂ, ਆਈ ਡਿਡ ਨੈਵਰ ਟੈਲ ਮਾਈ ਡਾਟਰ ਵਾਟ ਟੂ ਡੂ। ਮੈਨੂੰ ਪੁੱਛਦੀ ਹੈ ਮੈਂ ਕੀ ਕਰਾਂ, ਮੈਂ ਕਿਹਾ ਮੈਂ ਤੈਨੂੰ ਦੱਸ ਸਕਦਾ ਕਿ ਇਹ ਕਰੇਗੀ ਤਾਂ ਇਹ ਹੋਏਗਾ, ਇਹ ਕਰੇਗੀ ਤਾਂ ਇਹ ਹੋਏਗਾ, ਡਿਸਾਈਡ ਤੂੰ ਕਰ। ਤੇ ਬੱਚਿਆਂ ਨੂੰ ਪਾਵਰ ਇੰਪਾਵਰ ਕਰੋ, ਉਹ ਡਿਸੀਜਨ ਲੈਣ ਜੋ ਉਹਨੂੰ ਕਰਨਾ ਚਾਹੁੰਦੇ ਨੇ, ਭਾਵੇਂ ਉਹ ਪਤਾ ਕਿ ਇਹ ਚੀਜ਼ ਸਹੀ ਨਹੀਂ ਹੈਗੀ, ਕਰਨ ਦਿਓ ਇੱਕ ਵਾਰੀ। ਬਹੁਤ ਸਾਰੇ ਲੋਕ ਵੇਟ ਕਰ ਰਹੇ ਆ, ਦਿਲ ਕਰ ਰਹੇ ਆ, ਬਹੁਤ ਸਾਰੇ ਸਵਾਲ ਪੁੱਛਾਂ। ਜਾਣ ਤੋਂ ਪਹਿਲੇ ਕੁਛ ਵੀ ਕੋਈ ਅਜਿਹਾ ਗੀਤ, ਇਹਨਾਂ ਤੇ ਮੈਂ ਬਹੁਤ ਵਾਰ ਸੁਣ ਚੁੱਕੀ ਹਾਂ, ਜੋ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਹੈ? ਸਾਡੇ ਆਪਣਾ ਮੇਰਾ ਚਿੱਟੀਆਂ ਕਲਾਈਆਂ ਫੇਵਰੇਟ ਗਾਣਾ ਹੈ, ਮੈਨੂੰ ਬਹੁਤ ਅੱਛਾ ਲੱਗਦਾ ਹੈ। ਪਰ ਇੱਕ ਸਾਡਾ ਹੁਣ ਗਾਣੇ, ਦੋ ਫਿਲਮਾਂ ਆ ਰਹੀਆਂ ਨੇ, ਇੱਕ ਸੱਤ ਪ੍ਰੇਮ ਦੀ ਕਥਾ ਆ ਰਹੀ ਹੈ ਜਿਹਦੇ 'ਚ ਕਿਆਰਾ ਅਡਵਾਨੀ ਐਂਡ ਕਾਰਤਿਕ ਆਰਿਆਨ ਦੇ, ਉਹਦਾ ਮਿਊਜ਼ਿਕ ਅਸੀਂ ਬਣਾਇਆ, ਜੂਨ 'ਚ ਆ ਰਹੀ ਹੈ, ਬਹੁਤ ਵਧੀਆ ਮਿਊਜ਼ਿਕ ਬਣਿਆ। ਇਟਸ ਅ ਲਵ ਸਟੋਰੀ, ਯੂ ਗਾਇਜ਼ ਆਰ ਗੋਇੰਗ ਟੂ ਲਵ ਕਾਰਤਿਕ ਐਂਡ ਕਿਆਰਾ ਲੁਕਿੰਗ ਬਿਊਟੀਫੁਲ। ਐਂਡ ਉਸ ਤੋਂ ਬਾਅਦ ਡ੍ਰੀਮ ਗਰਲ ਆ ਰਹੀ ਹੈ ਆਯੁਸ਼ਮਾਨ ਖੁਰਾਨਾ ਨਾਲ, ਡ੍ਰੀਮ ਗਰਲ 1 ਦਾ ਮਿਊਜ਼ਿਕ ਅਸੀਂ ਕੀਤਾ ਸੀ, ਹੁਣ 2 ਆ ਰਹੀ ਹੈ, ਉਹਦਾ ਵੀ ਮਿਊਜ਼ਿਕ ਬਹੁਤ ਅੱਛਾ ਹੈ। ਤੇ ਯੂ ਗਾਇਜ਼ ਵਿਲ ਗੈਟ ਟੂ ਹੇਅਰ ਸਮ ਗੁੱਡ ਮਿਊਜ਼ਿਕ ਫਰੋਮ ਮੀਤ ਬ੍ਰਦਰਸ ਦਿਸ ਈਅਰ। ਕੁਛ ਸੁਣਾਤੇ ਦੋ ਫਿਰ। ਉਹ ਝੂਠੇ ਵਾਦੇ ਕਰਦੀ ਹੈ, ਝੂਠੀਆਂ ਕਸਮਾਂ ਖਾ ਰਹੀ ਹੈ, ਮੈਂ ਕਈਆਂ ਦੇ ਦਿਲ ਤੋੜੇ ਨੇ, ਹੁਣ ਲੱਗਦਾ ਮੇਰੀ ਵਾਰੀ ਹੈ। ਝੂਠੇ ਵਾਦੇ ਕਰਦੀ ਹੈ, ਉਹ ਝੂਠੀਆਂ ਕਸਮਾਂ ਖਾ ਰਹੀ ਹੈ, ਮੈਂ ਕਈਆਂ ਦੇ ਦਿਲ ਤੋੜੇ ਨੇ, ਹੁਣ ਲੱਗਦਾ ਮੇਰੀ ਵਾਰੀ ਹੈ। ਥੈਂਕ ਯੂ ਸੋ ਮਚ ਮਨਮੀਤ, ਬੈਸਟ ਬੈਸਟ ਵਿਸ਼ਿਜ਼, ਔਰ ਉਮੀਦ ਹੈ ਕਿ ਤੁਸੀਂ ਸਾਡੇ ਲਈ ਖੂਬਸੂਰਤ ਮਿਊਜ਼ਿਕ ਬਣਾਉਂਦੇ ਰਹੋਗੇ, ਪੂਰੀ ਕੋਸ਼ਿਸ਼ ਕਰਾਂਗੇ, ਔਰ ਇੰਡਸਟਰੀ ਲਈ ਉਹ ਗਾਣੇ ਲੈ ਕੇ ਆਉਂਗੇ ਜੋ ਸਾਨੂੰ ਇਸ ਤਰ੍ਹਾਂ ਕਨਫੈਸ ਕਰਨਗੇ। ਯੈਸ, ਏਵਰੀਬਾਡੀ ਸ਼ੁਡ ਕਨਫੈਸ, ਇਟਸ ਇੰਪੋਰਟੈਂਟ। ਥੈਂਕ ਯੂ ਸੋ ਮਚ। ਸੋ ਮਨਮੀਤ ਨੇ ਸਾਨੂੰ ਬਹੁਤ ਖੂਬਸੂਰਤੀ ਨਾਲ ਆਪਣੇ ਨਵੇਂ ਸੌਂਗ ਦੇ ਬਾਰੇ ਤੇ ਦੱਸ ਹੀ ਦਿੱਤਾ ਹੈ, ਔਰ ਉਮੀਦ ਹੈ ਕਿ ਜਦੋਂ ਤੁਸੀਂ ਉਹਨਾਂ ਨੂੰ ਸੁਣੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਅੱਛਾ ਲੱਗੇਗਾ, ਕਿਉਂਕਿ ਸ਼ਾਇਦ ਉਹਨਾਂ ਕੋਲ ਕਹਿਣ ਲਈ ਬਹੁਤ ਕੁਛ ਹੈ, ਸਾਨੂੰ ਉਹਨਾਂ ਪੁੱਛਣਾ ਨਹੀਂ ਆਉਂਦਾ ਹੋਏਗਾ। ਜਿਸ ਤਰ੍ਹਾਂ ਤੁਸੀਂ ਉਹਨਾਂ ਦੇ ਮਿਊਜ਼ਿਕ ਨੂੰ ਪਹਿਲੇ ਪਿਆਰ ਦਿੰਦੇ ਹੋ, ਹਮੇਸ਼ਾ ਦਿੰਦੇ ਰਹੋ, ਤਾਂ ਕਿ ਉਹ ਸਾਡੇ ਲਈ ਬਹੁਤ ਸੋਹਣੇ ਗਾਣੇ ਬਣਾਉਂਦੇ ਰਹਿਣ।